ਬੈਠੇ ਹੀ ਕੈਨੇਡਾ ਸਾਡੀ ਚਸਕਾ ਨਹੀਂ ਬਾਹਰ ਦਾ। ਜੋ ਪੈਠ ਪਿੱਛੇ ਬੋਲਦਾ ਏ ਬੋਲੀ ਜਾਵੇ ਸਾਨੂੰ ਕੀ ਲਾਜ ਕਦੇ ਹੁੰਦਾ ਨਹੀਂ ਦਿਮਾਗ ਦੇ ਬਿਮਾਰ ਦਾ। ਟੌਰ ਬੋਲੇ ਮੈਂ ਨਾ ਬੋਲਾਂ ਤੂੰ ਐਵੇਂ ਦਿਲ ਤੇ ਨਾ ਲੈ ਨੀ ਟੈਨਸ਼ਨ ਮਿੱਤਰਾਂ ਨੂੰ ਹੈ ਨੀ ਟੈਨਸ਼ਨ ਮਿੱਤਰਾਂ ਨੂੰ ਹੈ ਨੀ। ਜੱਟ ਝੋਟਾ ਪੈਗ ਮੋਟਾ ਜੇ ਦੱਸ ਦੇ ਲਾਉਣਾ ਤਾਂ ਕਹਿ ਨੀ ਟੈਨਸ਼ਨ ਮਿੱਤਰਾਂ ਨੂੰ ਹੈ ਨੀ ਟੈਨਸ਼ਨ ਮਿੱਤਰਾਂ ਨੂੰ ਹੈ ਨੀ। ਬਾਹਰ ਕਰ ਤੋਂ ਬਿਨਾ ਡਰ ਤੋਂ ਤੂੰ ਖੱਬੀ ਸੀਟ ਤੇ ਆ ਬੈ ਨੀ ਕਿਹੜੀ ਤੂੰ ਫ੍ਰੈਗਰੈਂਸ ਲਾ ਕੇ ਘਰੋਂ ਨਿਕਲੀ ਲੱਗਦਾ ਏ ਬਾਗਾਂ ਵਿੱਚੋਂ ਉੱਡੀ ਕੋਈ ਤਿਤਲੀ। ਜੇ ਤੇਰੇ ਕਹਿੰਦੇ ਗੱਲਾਂ ਵਿੱਚ ਪੈਂਦੇ